السلام عليكم دوستو، كيا حال چال تے بھائی؟ ٹھیک ہے، ماں تو رب رحم رہا تو سن دے پے یوٹیوب چینل کے دیسی ولاگ تے بھائی جان اج الحمدللہ الحمدللہ موسم ہی پیارا ہے پیا تے ٹھڈی ہوا ہے جو ہی خاطر ٹوپی پاتی ہوئی ہے سر دار دے سر جھلا کھڑے ٹھڈی ہوا ہے بھائی تے اے ٹائم پھر دے پے اپنے مکائی دے وچ مکائی چوپا لگ گیا اسا خاطر چکر چکر لاؤں کہ بعد کا تے اسا مسئلہ ہوندا پچھلے سال میں چوپا لوایا جڑا زالیاں ہن انہاں کھیلاں بھول گیا ہن گرو ترائے دو کھیلاں وچ بھول گیا ہن چوپا نن لا سنگے والو چوپا پچھے لوایا یا پوجا ہی نہیں کیونکہ چوپا جڑا پچھے لگے نہ وچ او جڑا پہلے لینے او کو نہیں پوجدا او تو کھیلاں وال پنے سٹیاں وی نہیں پک دیاں تے ول ہی خاطر ذرا پھر تے پے مکائی کو ماں کا مکائی دے کیوں ذرا تے جناب مکائی دے کی سے ہن آ گئے گندم دے وچ گندم بھی الحمد للہ دل خوش کرے دے تے نال ہی چاچا نکاح وتے السلام علیکم دا اچھا السلام علیکم تے چاچے دی فرمایا چاچے دی ریکویسٹ ہے تو سا کو سبسکرائب کیتا کرو نال گھنٹی دا نشان دبایا کرو تے نال ہی سالا ایڈو ڈبو وی وتے وے اے سا دوستی پکی رکھے دے اے تے ما تور ل سارو تفریح کرن وانا ما کہ چلو آ سارا تفریح تو کر تو ہی کر لے تے الحمدللہ گندم بھی سونی ہے بھائی تواری محبت نال اللہ کرم کرے سی اللہ برکت پے سی ہر مسلمان کو دے وے انہاں دے تالے سا کوئی بھی دے وے شکر ہے مالک دا گندم بڑی پیاری ہے بھائی تے دل خوشی دا بھائی تے الحمدللہ اے بھی گندم ٹھیک ہے بھائی اے ذرا پیچھے لے جائی اے بھی بہترین ہے بھائی سونی ہے بھائی صاحب کیا ہے بتانا ہو دے پورے کی دے بھائی بلا گیا ہو دے میں تک صدا تا ہی میں ہوں نہیں آیا لیٹ بھاج گئی ہاں بھائی لیٹ بھاج گئی اور سے ایسا آگئے ہیں کہ ٹوبل تے چکر چکر لات ہے ٹوئل تے آ گئے اج جوان اڑے ہریان ہاں تے شیان ہاں وی آئے وجن او سی شانی ہاں کیا ودا کرن دے وے ہاں اورا دا اچھا اچھا جوان سہی ہے ٹوئل تے آئے وتے آ کے سیم اج ونا ٹوئل تے میں کہ چلو جال میاں ادو سادے ککڑیاں اڑے نا آئی کل انڈے لہیندے کھڑیاں انڈے وی اوتے لہیندے کھڑیاں ہالی کن لائے تے انڈے سے لائیں جاکھنے ہیں چھات دے نال اکڑے ہیل کے جاتے ہیں نا تے نہیں جاکھنے ہیں چھات دے نال ہونے کو کڑا دی پئی ہے اتر ٹپا کھاسی تے اتر انڈے لائے سی پہلے تا ہن پیاں سر دیاں ہن پیاں پہلے انڈے کھا دی رکھے سے آرہا شدہ کرنے ہیں میں بھجا شدہ ہے کیونکہ سر دیاں دے بچے انڈے جڑے ہیں او یہ کہنے سی دے بچے کر نکل دے ہن ہن پیاں موسم ٹھٹا میٹھا ہوں انڈیا کو لکھے سو تو ان شاء اللہ کوشش کرو سوچے بچے کٹوے سو کل دو ککڑے انڈا لایا ہے یہ رکھے سے انہوں نے کچھ لے کے رکھے سو تو بھائی وال ہوں اج کوئی ایک دو ککڑے انڈا لایا سن وہ بھی لے کے رکھے سارے ککڑے کو وال رولا پایا گیا کوٹ کوٹ کوٹا کرنے پے ہیں بھولیا کیوں ڈرتے ہیں پے وے سارے ککڑے جڑے اڈے تک پہنچ گئی ہے تے اے بیٹھی ہے جناب ایسے انڈا لہیں دی بھائی کملیا دردی کیوں ہے دردی بھائی ہے جو بھائی میرا مالک کیوں ہے کھڑے اے تلے انڈا لہیں جانے ہی نہ واسطہ تو جھولا بنایا تھے پینگا اے ککڑے سے پینگ ہے تو انڈا لہیں جانے ساجیا اے ہن باندھی بھائی ہے باہر تے والا انڈا لہیں جانے باہر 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 بھولیا باہر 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 بھولی باندھی بھائی ہے تو نال جو میاں پریشان تھے کھانے کو کڑیاں ساری پھر سے جڑا نا گھا جوان وڈی کھڑے تے گھا ہن سٹیندا پائے سارا جڑا نا جبھی تے گھا ایک پلو کھوا کے دا ہے تے بیا پلو جڑا نا سردی جو پئی ہے نا او چھوٹا چھوٹا کھڑا کھڑے اتنا تھیا کھڑے کیونکہ کورا بہو پائے بہو زیادہ پائے کورے دی وجہ تو نا نہ گھا گھا نہیں بنے پہلا پلو کھوا کے تے دوجا پلو اٹھا ہی نہیں بل بھائی سے برسین چلو الحمد للہ سب کو برسین ہالی جھلی پی ہے برسین تک گھا تو ہالی پری کے سا وائے نا رجا رج کیا نہیں جبھی دے رج ہوں
ਬਰਸੀਨ ਦੇ ਵਿੱਚ ਰੱਜ ਕਹਿ ਨਹੀਂ, ਲੇਕਿਨ ਉਹਦੇ ਵਿੱਚ ਵਰਸਾ ਕੋਈ ਫਾਇਦਾ ਹੈ ਪਿਆ, ਮਫਾਦ ਹੈ ਪਿਆ, ਜੋ ਸਾਦੀ ਹੈ ਪਈ ਸਹਿਲਜ ਸਹਿਲਜ ਹੈ ਪਿਆ, ਸਹਿਲਜ ਦੇ ਵਿੱਚ ਉਹ ਸਹਿਲਜ ਸੁੱਕਾ ਥੀ ਗਿਆ, ਤਾਕਤਵਰ ਥੀ ਗਿਆ, ਇਹਦੇ ਨਾਲ ਰਲਣਾ ਚਾਹ ਬਰਸੀਨ, ਬਰਸੀਨ ਰਲਣਾ ਚਾਹ ਸ਼ੌਂਕ ਦਾ ਖਾ ਗਈ ਨਹੀਂ, ਕਿਉਂਕਿ ਸਾਵਾ ਸੁੱਕਾ ਥੀ ਵੇਂਦਾ ਨਾ ਇਕੱਠਾ, ਅਤੇ ਵਾਹ ਵਾਹ ਰਾਜੀ ਖੜਦੇ ਹਨ, ਅਤੇ ਇਹਦੇ ਵਿੱਚ ਖੀਰ ਵੀ ਹੈ ਪਿਆ, ਦੁੱਧ ਵੀ ਹੈ ਪਿਆ, ਦੁੱਧ ਵੀ ਵਧਾ ਆਈਆਂ, ਅਤੇ ਅਲਹਮਦੁਲਿਲਾ ਹਾਲੇ ਬਰਸੀਨ ਖਵਾਂਦਾ ਪਏ, ਬਰਸੀਨ ਦੇ ਬਾਅਦ ਜਿਹੜਾ ਹੈ ਵੱਲ ਜਵੀ ਪੂਜਾ ਸੀ, ਨਾਲ ਹੀ ਵੱਲ ਜਵੀ ਖਵੇ ਸੂ, ਉੱਤੋਂ ਕੁਝ ਵੱਲ ਬੂਹ ਹੈ ਪਿਆ, ਤ੍ਰਿਜਾ ਮਹੀਨਾ ਮਜ਼ੇ ਜਿਹੜੀ ਜਵੀ ਹੈ ਉਹ ਕੁਰਾੜੀ ਸੀ ਮੇਰੇ ਦਰਾਂ ਦੀ, ਅਤੇ ਵੱਲ ਜਵੀ ਖਵਾ ਕੇ ਸੂ, ਜਵੀ ਦੇ ਬਾਅਦ ਜਿਹੜਾ ਹੈ ਵੱਲ ਅਗਾਂ ਕਣਕਾਂ ਲਾਇਆ ਪੁੱਛਣ, ਵੱਲ ਜਵਾਰ ਸ਼ਵਾਰ ਹੈ, ਜਿਵੇਂ ਜਵਾਰ ਹੈ, ਬਾਜਰੀ ਹੈ, ਮੇਰਾ ਪ੍ਰੋਗਰਾਮ ਹੈ ਪਿਆ, ਅਗਰ ਖਾ ਦੀ ਕਮਾ ਪੇਸ਼ੀ ਥੀ ਗਈ ਤਾਂ ਵੱਲ ਕਣਕ ਭਾਵੇਂ ਖਵਾ ਦੇ ਸੁਲਿਆ ਰਿਹਾ ਕੋਲ, ਕਣਕ ਵੀ ਮਾਸ਼ਾਅੱਲਾ ਚੰਗੀ ਹੈ ਭਾਈ, ਅਲਹਮਦੁਲਿਲਾ ਹੁਣ ਤਾਂ ਮੌਸਮ ਵੀ ਸੋਹਣਾ ਨਿਕਲਿਆ, ਧੁੱਪ ਹੁੰਦੀ ਹੈ ਭਾਈ, ਧੁੱਪ ਦੇ ਵਿੱਚ ਕਣਕ ਐਨ ਭਾਵੇਂ ਘਾਹ ਹੈ ਕੋਈ ਫਸਲ ਹੈ ਭੱਜਦੀ ਆਉਂਦੀ ਹੈ, ਪਹਿਲਾਂ ਜਿਹੜਾ ਹਾਲਾਤ ਆਈ ਪਿਆ ਨਾ, ਪਹਿਲਾਂ ਤਾਂ ਇਤਨਾ ਹਾਲਾਤ ਆਈ ਪਿਆ ਜੋ ਖਾਦਾਂ ਸੜ ਸੜ ਤੇ, ਭਾਵੇਂ ਮਕਾਈ ਭਾਵੇਂ ਘਾਹ ਆਈ, ਕੋਈ ਘਾਹ ਆਈ, ਜਵੀ ਆਈ, ਬਰਸੀਨ ਆਈ, ਕੋਈ ਘਾਹ ਆਈ ਨਾ ਹੀ ਉੱਠੀਦਾ ਪਿਆ, ਹੁਣ ਅਲਹਮਦੁਲਿਲਾ ਕੋਈ ਫਸਲ ਹੈ, ਕਣਕ ਹੈ, ਭਾਵੇਂ ਬਰਸੀਨ ਹੈ, ਜਵੀ ਹੈ, ਘਾਹ ਜਿਹੜੇ ਵੀ ਹਨ ਪਏ ਮਜ਼ਾ ਕੀਤੇ ਪੈਣ, ਅਤੇ ਅਲਹਮਦੁਲਿਲਾ ਕਣਕ ਵੀ ਹੁਣ ਦਿਲ ਖੁਸ਼ ਕਰਨ ਦੀ ਹੈ, ਸੋਹਣਾ ਸੋਹਣਾ ਰੰਗ ਥਿਆ ਪਏ ਬਿਹਤਰੀਨ, ਅਤੇ ਭੱਜਦੀ ਆਉਂਦੀ ਹੈ, ਸਾਰੇ ਅੱਲਾਹ ਦਾ ਕਰਮ ਹੈ ਪਿਆ, ਕਣਕਾਂ ਵੀ ਮਾਸ਼ਾਅੱਲਾ ਜ਼ੋਰ ਦੀਆਂ ਹਨ ਪਈਆਂ, ਦਿਲ ਖੁਸ਼ ਥੀਂਦੇ, ਫਸਲਾਂ ਜ਼ੋਰ ਦੀਆਂ ਹਨ ਪਈਆਂ, ਹੁਣ ਤਾਂ ਖਾਦਾਂ ਦੀ ਜ਼ਰੂਰਤ ਹੀ ਕਹਿੰਦੀ, ਬਸ ਪਾਣੀ ਲਾਉਣਾ ਪਸੰਦ ਹੈ ਕਦੂ ਬਾਣਾ ਸਨ, ਕਿਉਂਕਿ ਕੁਹੀੜ ਖੜੀ ਰਹੀ 2 ਮਹੀਨੇ, ਅੱਲਾਹ ਦਾ ਕਰਮ ਠੀਕ ਹੈ, ਉਹਦੇ ਬਾਅਦ ਵੱਲ ਬਾਰਿਸ਼ਾਂ ਰਹਿ ਗਈਆਂ, ਅਤੇ ਫਸਲਾਂ ਸੋਹਣੀਆਂ ਹਨ ਪਈਆਂ, ਕਣਕਾਂ ਦੁਆਰੇ ਜ਼ੋਰ ਦਿਆਂ, ਅੱਲਾ ਇਹਨਾਂ ਕੋ ਨਾਲ ਖੈਰ ਦੇ ਪਕਾਵੇ, ਅਲਹਮਦੁਲਿਲਾ ਸੋਹਣੀਆਂ ਕਣਕਾਂ ਹਨ ਪਈਆਂ, ਕੋਈ ਫਸਲ ਹੀ ਹੈ ਛੇਕ ਹੈ ਪਈ, ਮਕਈਆਂ ਲਈ ਖੜੇ, ਅੱਲਾ ਪਾਕ ਉਹਨਾਂ ਕੋ ਰੰਗ ਲੈ ਸੀ ਜਿਵੇਂ ਜੰਮ ਸਨ, ਉਹ ਵੱਲ ਧੁੱਪਾਂ ਹਨ ਪਿਆ, ਧੁੱਪਾਂ 'ਚ ਭੱਜਦੀਆਂ ਸਨ, ਤੁਸੀਂ ਸਾਰਾ ਡੱਬੂ ਜਿਹੜਾ ਹੈ ਇਹ ਤਾਂ ਯਕਦਮ ਸਾਰੇ ਨਾਲ ਜਿਵੇਂ ਪੁੱਛ ਹਲੇਂਦਾ ਖੜੇ ਤਾਂ ਖੜੇ, ਵੈਸੇ ਜਾਨਵਰ ਕੋਈ ਵੀ ਹੋਵੇ ਉਹਦੇ ਬਹੁਤ ਵਫਾਦਾਰ ਹੁੰਦੇ, ਕੁੱਤੇ ਤਾਂ ਉਵੇਂ ਵੈਸੇ ਬਹੁਤ ਵਫਾਦਾਰ ਹੁੰਦੇ, ਸੱਟਾਂ ਦੇ ਕੋਈ ਇੱਕ ਰੋਟੀਆਂ, ਅਤੇ ਇਹਦੇ 'ਚ ਬੜੇ ਹੀ ਵਫਾਦਾਰ ਹੁੰਦੇ, ਢੇਰ ਲਾਈ ਖੜੇ ਉਹਨੂੰ ਬੁੱਢਾ ਬੰਦਾ ਪਤਾ ਨਹੀਂ ਚਵਾ ਸੰਗਾ ਸਹੀ, ਜਵਾਨ ਘਾਹ ਦਾ ਟਿੱਗ ਲਾ ਰਿਹਾ ਸੀ, ਮੈਂ ਕੁਛ ਚਵਾਓ, ਦੇਖੋ ਵੱਲ ਕੁਸ਼ਤੀ ਕਰਨ ਹੈ, ਅੱਲਾ ਮਾਲਾ ਇੱਕ ਵਾਲੇ ਕੁਚਵੇਂ ਦੇ ਤਾਂ ਹੈ, ਭਾਵੇਂ ਢਾਹ ਪਿਆ ਤਾਂ ਭਾਵੇਂ ਚਵਾ ਗਈ, ਦੋਸੇ ਜ਼ੋਰ ਲੈਂਦੇ ਲੂੰਦੇ ਝਿੰਗਦੇ ਝੁੰਗਦੇ, ਜਵਾਨ ਕੋ ਘਾਹ ਤੱਕ ਦੇ ਮੈਂ ਚਵਾ, ਘਾਹ ਦਾ ਥੱਬਾ ਹੀ ਠੇਵੇ ਜ਼ੋਰ ਦਾ ਥੱਬਾ ਹੈ, ਜਵਾਨ ਖੈਰ ਤਕੜਾ ਨੌਜਵਾਨ ਨੇ ਸਾਨੂੰ ਬੁੱਢੇ ਬੰਦੇ ਖੈਰ ਮਿਹਨਤ ਕੀਤੀ ਸੀ, ਚਲੋ ਇੱਕ ਘਾਹ ਮੈਂ ਚਵਾ ਗਈ ਤਾਂ ਹੈ, ਹੁਣ ਅੱਲਾ ਪਾਕ ਦਾ ਕਰਮ ਹੈ ਪਿਆ, ਡੈਂਸ਼ ਨਿਕਲਦਾ ਪੈ, ਅਤੇ ਸਾਰੇ ਜਾਨਵਰ ਵੀ ਦਿਲ ਖੁਸ਼ ਕਰਨ, ਅਲਹਮਦੁਲਿਲਾ ਸਾਰੇ ਜਾਨਵਰ ਵੀ ਠੀਕ ਹਨ ਪਏ, ਔਰ ਖਾਣਾ ਪੀਣਾ ਵੀ ਇਹਨਾਂ ਦਾ ਇਹਨਾਂ ਕੋਲ ਲੱਗਦਾ ਪਏ, ਕਿਉਂਕਿ ਧੁੱਪ ਦੇ ਵਿੱਚ ਨਾ ਇਹ ਪੀਂਦੇ ਨੇ ਪਾਣੀ, ਪਾਣੀ ਨਾਲ ਇਹਨਾਂ ਅਬਰੋ ਹੁੰਦੀ, ਔਰ ਗੁੱਟੀ ਖੀਰ ਦੇ ਵੀ ਖੀਰ ਵੀ ਵੱਧ ਮੰਦੇ, ਅਤੇ ਅਗਰ ਹੋਵੇ ਨਾ ਇਵੇਂ ਸਰਦੀਆਂ ਸਰਦੀਆਂ ਵਿੱਚ ਸਾਰੇ ਖਵਾ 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 ਤਾਂ ਕੋਈ ਗੁੱਟੀ ਖੀਰ ਦੀ ਨਹੀਂ ਵਧੀ, ਇਹੋ ਹੈ ਜੋ ਸਾਕੂ ਇਹੋ ਬਚਾਵਾ ਥੀ ਗਿਆ, ਇਹ ਫਾਇਦਾ ਪੈ ਗਿਆ ਜੋ ਸਰਦੀ ਨਾਲ ਕੰਮ ਲੱਗਦੇ ਆ, ਕਿਉਂਕਿ ਸਹਿਲਜ ਹੈ ਨਾ ਗਰਮ, ਅਤੇ ਹੁਣ ਅਸਾਂ ਸਹਿਲਜ ਖਵਾਉਂਦੇ ਹਾਂ, ਪਹਿਲੇ ਗੁਣੋਂ ਸਹਿਲਜ ਥੋੜ੍ਹਾ ਖਾਂਦੇ ਹਨ, ਅਤੇ ਉਹਦੇ ਵਿੱਚ ਸਾ ਕੋਈ ਫਾਇਦਾ ਹੈ ਪਿਆ ਜੋ ਪਾਣੀ ਜ਼ਿਆਦਾ ਪੀਂਦੇ ਹਨ, ਪਾਣੀ ਦੇ ਨਾਲ ਇੱਕ ਤਾਂ ਜਾਨਵਰ ਦੀ ਅਬਰੋ ਹੁੰਦੀ ਹੈ, ਦੂਜਾ ਸਿਹਤ ਬਣਦੀ ਹੈ, ਤੀਜਾ ਖੀਰ ਵੱਧ ਆਈਆਂ, ਅਤੇ ਹੁਣ ਅਲਹਮਦੁਲਿਲਾ ਦੂਜਾ ਮਹੀਨਾ ਹੈ, ਤੀਜਾ ਮਹੀਨਾ ਹੈ, 2 ਮਹੀਨਾ ਦੇ ਵਿੱਚ ਜਾਨਵਰ ਸਿਹਤ ਬਣਾ ਸਨ, ਬਿਲਕੁਲ ਫਿੱਟ ਸੀ ਵੈ ਸਨ, ਔਰ ਖੀਰ ਦੀ ਗੁੱਟੀ ਵੀ ਵਧਾ ਸਨ, ਵੈਸੇ ਸਰਦੀ ਹੋਵੇ ਚਾਹੇ ਗਰਮੀ ਹੋਵੇ ਇਹ ਅੱਲਾ ਦੇ ਨਾਮਾਂ 'ਤੇ ਭਾਈ, ਅਲਹਮਦੁਲਿਲਾ ਅਸਾਂ ਖੁਸ਼ ਨਸੀਬ ਹੈ ਕਿ ਸਾਡੇ ਪਾਕਿਸਤਾਨ ਦੇ ਵਿੱਚ ਜਿਹੜਾ ਹੈ ਸਾਡੇ ਮੁਲਕ ਦੇ ਵਿੱਚ 4-5 ਮੌਸਮ ਹਨ ਪਏ, ਬਾਜ਼ ਔਕਾਤ ਐਸੇ ਹਨ ਮੁਲਕ ਹਨ ਕਿ ਜਿਨ੍ਹਾਂ ਦੇ ਵਿੱਚ ਦੇ ਹਨ ਨਜ਼ਰ ਦਿਆ ਕਾ ਨਹੀਂ, ਅਤੇ ਸਾਰੇ ਅਲਹਮਦੁਲਿਲਾ ਅੱਲਾ ਪਾਕ ਦਾ ਕਰਮ ਹੈ, ਸਾਰੇ ਮੁਲਕ ਦੇ ਵਿੱਚ ਦੇ ਮੌਸਮ 4-5 ਹਨ ਪਏ, ਸਰਦੀ ਹੁੰਦੀ ਹੈ, ਗਰਮੀ ਹੁੰਦੀ ਹੈ, ਬੜਾ ਮਜ਼ਾ ਆਉਂਦਾ, ਇੰਜੋਏ ਥੀਂਦੀ ਹੈ ਮੌਸਮ ਦੇ, ਅਸੀਂ ਮਕਾਈ ਹਾਲੇ ਰੱਖੀ ਬੈਠੇ ਹਾਂ, ਅਸੀਂ ਮਕਾਈ ਦਾ ਲਾਲਚ ਕੀਤੇ ਸੀ, ਪਹਿਲੇ ਤਾਂ ਵੇਚਿਆ ਸੀ 1,000 ਰੁਪਏ ਨਾਲ, ਅਤੇ ਹੁਣ ਜਿਹੜਾ ਹੈ ਅਲਹਮਦੁਲਿਲਾ ਅਲਹਮਦੁਲਿਲਾ 1,700 ਰੁਪਇਆ ਬ੍ਰੈਡ ਥਿਆ ਖੜੇ, 1,700 ਰੁਪਇਆ ਲਾ ਗਏ, ਸਾਡਾ ਦਿਨ ਬਣਾ ਖੜੇ ਕਿ 2,000 ਨਾਲ ਸਾਕੂ ਮਿਲ ਵਜੇ, ਦੇਖੋ ਮਿਹਨਤ ਬਹੁਤ ਰੱਖੀ ਖੜੇ, ਹੁਣੇ ਕੁ ਦੇਣੇ ਹੈ ਵੈਸੇ
ਰਾ ਖਰਚਾ ਕੋਣ ਤੰਗ ਥਾ ਖੜੇ ਹੁਣ ਪ੍ਰੋਗਰਾਮ ਬਣਾ ਖੜੇ ਦੇਵਣ ਦਾ ਇੱਕ ਦਿਨ ਨੇ ਤਰ ਫਿਰ ਲੈਣਾ ਪਿਆ ਜੇ ਤਲ ਪਾਈ ਤਾਂ ਠੀਕ ਹੈ ਬਾਰਿਸ਼ ਆਏ ਖਰਾਬ ਕਰਕੇ ਜ਼ਰਾ ਛਾਪ ਦਿੱਤਾ ਤਾਂ ਹਾਸੇ ਵੱਲ ਵੀ ਕਈ ਕਈ ਦਾਣੇ ਵਿੱਚ ਜ਼ਰਾ ਖਰਾਬ ਥਾ ਪੈਣ ਕਈ ਕਈ ਸਿੱਟਿਆਂ ਜ਼ਰਾ ਖਰਾਬ ਥਿਆ ਪਿਆ ਨੂੰ ਅਲਹਮਦੁਲਿਲਾ ਬੀਜ ਤਾਂ ਅੱਛਾ ਹੈ ਪਿਆ 81-48 ਹੈ ਪਿਆ ਪ੍ਰੋਗਰਾਮ ਹੈ ਹੁਣ ਇੱਕ ਦੋ ਦਿਵਾਨਾ ਜਿਹੜਾ ਨਸੀਬ ਦਾ ਰੈਟ ਹੈ ਨਾ ਦੇ ਦਊਂ ਦਿਲ ਦੀ ਖਾਹਿਸ਼ ਤਾਂ ਹੈ ਵੀ 2000 ਮਿਲ ਵਜੇ ਦੇਖੋ ਵੱਲ ਅੱਲਾ ਪੂਰੀਆਂ ਕਰੇ ਬੰਦਾ ਤਾਂ ਪੂਰੀ ਕਰ ਨਹੀਂ ਸਕਦਾ ਇਹਨੂੰ ਆ ਗਏ ਕਰੀਮਣ ਅਜ਼ਰਾ ਅਕਰੀਮਣਾ ਚਲੋ ਟੋਆ ਮਾਰਸੇ ਅੱਲਾ ਕਰਮ ਕਰੇ ਸੀ ਚਲੋ ਸਿੱਟੀਆਂ ਹਨ ਤਾਂ ਠੀਕ ਮੈਨੂੰ ਤਾਂ ਲੱਗਦੇ ਜੋ ਸਹੀ ਰਾਹ ਸੀ ਬਹਰਹਾਲ ਹੁਣ ਇੱਕ ਦਿਨ ਹੈ ਬਿਲਕੁਲ ਸੁੱਕੀ ਪਈ ਹੈ ਮਜ਼ੀਦ ਬਈ ਨਾ ਸਕੂੰ ਜਿਹੜਾ ਰਾਈਡ ਦਾ ਨਸੀਬ ਦਾ ਹੈ ਇਹਨੇ ਜਾਣ ਛੁੜ ਮੈਨੇ ਚਲੋ ਕਈ ਕਈ ਸਿੱਟੀਆਂ ਜ਼ਰਾ ਬੱਗੀਆਂ ਥੀ ਨਾ ਪੀਣ ਬਸ ਸਵੇਰੇ ਇੱਕ ਦਿਖੇ ਨੇ ਤਾਂ ਇੱਕ ਦਿਨ ਹੈ ਜਿਹੜਾ ਨਸੀਬ ਦਾ ਹੈ ਅਤੇ ਫੇਰਾ ਉਹ ਵਾਲ ਮਿਲ ਸੋ ਅਗਲੇ ਵੀਡੀਓ 'ਚ ਅਤੇ ਅਮਰ ਖਾਂ ਕੋਲੋਂ ਇਜਾਜ਼ਤ ਅੱਲਾ ਹਾਫਿਜ਼।